ਸ਼ਾਊਟ ਕਰੇ ਆਕੜ ਵਿੱਚ ਆ ਬਿਗ ਮਾਊਥ ਕਰੇ ਕੋਈ ਡਾਊਟ ਕਰੇ ਕੋਈ ਸ਼ਾਊਟ ਕਰੇ ਆਕੜ ਵਿੱਚ ਆ ਬਿਗ ਮਾਊਥ ਕਰੇ ਨੀ ਮੈਂ ਨਾਰਥ ਵੱਲੋਂ ਹੁਕਮ ਕਰਾਂ ਮੇਰੇ ਯਾਰ ਨੇ ਕੰਮ ਸਾਊਥ ਕਰੇ ਪੂਰਾ ਪਾਵਰ ਦੇ ਵਿੱਚ ਨੇਮ ਕਹਿੰਦੇ ਜੱਟ ਦੀ ਅੱਖ ਤੇ ਅਸਲਾ ਸੇਮ ਕਹਿੰਦੇ ਪਾਈ ਜੈਕਟ ਬੁਲਟ ਪ੍ਰੂਫ ਹੁੰਦੀ ਤੁਸੀਂ ਸਿਰ ਨੂੰ ਕਰ ਲਿਓ ਏਮ ਕਹਿੰਦੇ